ਕਦੀ ਵੀ ਇਹ ਮਨ ਨਹੀਂ ਭਰਦਾ ਵੀ ਸਾਡੇ ਮਾਂ ਸਾਡੇ ਸਿਰ ਅਚਾਨਕ ਇਸ ਸੰਸਾਰ ਤੋਂ ਚਲੇ ਗਏ, ਕਿਉਂਕਿ ਮਾਂ ਬਾਪ ਚਾਹੇ ਜਿੰਨੀ ਮਰਜ਼ੀ ਉਮਰ ਹੋ ਜਾਏ, ਹਮੇਸ਼ਾ ਮਾਂ ਬਾਪ ਦੀ ਜਗ੍ਹਾ ਜਿਹੜੀ ਕਦੀ ਵੀ ਕੋਈ ਨਹੀਂ ਲੈ ਸਕਦਾ। ਔਰ ਹਮੇਸ਼ਾ ਹੀ ਉਹਨਾਂ ਦਾ ਆਸ਼ੀਰਵਾਦ ਸਾਡੇ ਸਿਰ 'ਤੇ ਹੀ ਰਹਿੰਦਾ ਹੈ, ਚਾਹੇ ਉਹ ਇਸ ਸੰਸਾਰ ਦੇ ਵਿੱਚੋਂ ਚਲੇ ਗਏ। ਪਰ ਪਰਮੇਸ਼ਵਰ ਨੇ ਇਹ ਦੋ ਚੀਜ਼ਾਂ ਜਨਮ ਅਤੇ ਮਰਨ ਆਪਣੇ ਹੱਥ ਦੇ ਵਿੱਚ ਰੱਖਿਆ ਹੈ, ਜਿਹਦੇ ਅੱਗੇ ਕਿਸੇ ਦਾ ਵੀ ਵੱਸ ਨਹੀਂ। ਇੱਥੇ ਬਹੁਤ ਹੀ ਸਤਿਕਾਰਯੋਗ ਮੇਰੇ ਦੋਸਤੋ, ਭਰਾਓ, ਭੈਣੋ, ਜੋ ਇਸ ਸ਼ੁਭ ਸਭਾ ਵਿੱਚ ਸ਼ਾਮਿਲ ਹੋਏ ਨੇ, ਸਾਰਿਆਂ ਦੇ ਚਰਨਾਂ 'ਚ ਸਾਦਰ ਪੜਨਾ। ਅੱਜ ਅਸੀਂ ਉਸ ਮਾਤਾ ਦੀ ਯਾਦ ਵਿੱਚ ਇੱਥੇ ਬੈਠੇ ਹਾਂ ਜਿਨ੍ਹਾਂ ਦੀ ਕਮਾਈ ਅੱਜ ਸਾਡੇ ਸਾਹਮਣੇ ਨਜ਼ਰ ਆਉਂਦੀ ਹੈ। ਸਾਡੇ ਵਿੱਚ ਇਹ ਸਤਿਗੁਰੂ ਮਾਤਾਓ, ਅਸੀਂ ਅੱਜ ਉਸ ਸ਼ਖਸੀਅਤ ਦੇ ਅੰਤਮ ਅਰਦਾਸ 'ਚ ਹਾਜ਼ਰ ਹੋਏ ਹਾਂ ਜਿਨ੍ਹਾਂ ਦੀ ਛੱਤ ਛਾਇਆ ਥੱਲੇ ਇਹ ਨੰਦਾ ਪਰਿਵਾਰ ਇਸ ਤੱਕ ਪਹੁੰਚ ਸਕਿਆ, ਕਿਉਂਕਿ ਮੇਰਾ ਇਹਨਾਂ ਦਾ ਸੰਬੰਧ ਤਕਰੀਬਨ ਪਿੱਛੇ 25-30 ਸਾਲ ਤੋਂ ਪਰਿਵਾਰਕ ਤੌਰ 'ਤੇ ਹੈ, ਜਿਹਦੇ ਵਿੱਚ ਜਗਤ ਜੋਤ ਜਿਸ ਪ੍ਰਭੂ ਦਾ ਸਿਮਰਨ ਕਰਦੇ ਹਾਂ ਭਗਵਾਨ ਰਾਮ ਦਾ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਸਾਲ ਉਸ ਪ੍ਰਭੂ ਨੂੰ ਸਮਰਪਿਤ ਕਰਦੇ ਹਾਂ। ਇਸ ਸਮਾਜ ਦੀ ਉਸ ਥਾਂ ਤੱਕ ਸੇਵਾ ਕੀਤੀ ਜਿੱਥੇ ਅਸੀਂ ਪੰਡਾਲ ਦੇ ਵਿੱਚ ਜਿੰਨੇ ਵੀ ਬੈਠੇ ਹਾਂ, ਰਲ ਕੇ ਵੀ ਕਰੀਏ ਤਾਂ ਸ਼ਾਇਦ ਨਾ ਪਹੁੰਚ ਸਕੀਏ। ਸਾਡੇ ਸਾਰਿਆਂ ਦੀ ਕੁਲੈਕਟਿਵ ਐਫਰਟਸ ਵੀ ਉੱਥੋਂ ਤੱਕ ਨਾ ਪਹੁੰਚ ਸਕੇ ਜਿੱਥੋਂ ਤੱਕ ਕੇਵਲ ਇੱਕ ਰੂਹ ਨੇ, ਜਿਹਨੂੰ ਸਮਾਜਿਕ ਤੌਰ 'ਤੇ, ਪਰਿਵਾਰਕ ਤੌਰ 'ਤੇ ਨਾਮ ਮਿਲਿਆ ਬਿਮਲਾ ਰਾਣੀ ਨੰਦਾ ਦਾ। ਅਸੀਂ ਬੜੀ ਦੁੱਖ ਦੀ ਘੜੀ ਸੀ, ਮਾਤਾ ਬਿਮਲਾ ਰਾਣੀ ਜੀ ਨੰਦਾ ਜਿਹੜੇ ਸਾਡੇ ਸਮੇਂ ਨਹੀਂ ਰਹੇ, ਜਿਹਨੇ ਆਪਣੀ ਜ਼ਿੰਦਗੀ 'ਚ ਅਥਾਹ ਪਿਆਰ ਵੰਡਿਆ, ਆਸ਼ੀਰਵਾਦਾਂ ਦਾ ਭੰਡਾਰ ਹਮੇਸ਼ਾ ਖੋਲ੍ਹ ਕੇ ਰੱਖਿਆ, ਆਪਣੇ ਬੱਚਿਆਂ ਦੇ ਨਾਲ ਨਾਲ ਬਹੁਤ ਵੱਡਾ ਸਰਕਲ ਆਪਣੇ ਪੁੱਤਰਾਂ ਦਾ ਬਣਾਇਆ, ਪਿੰਡ ਤੋਂ ਲੈ ਕੇ ਸ਼ਹਿਰ ਤੱਕ ਸਭ ਦਾ ਬਹੁਤ ਬਹੁਤ ਧੰਨਵਾਦ ਦਿੰਦਾ। ਚਰਨਾਂ ਤੁਸੀਂ ਇੱਥੇ ਚਰਨ ਪਾਏ ਆ, ਉਹਨਾਂ ਦਾ ਚਰਨਾਂ 'ਚ ਨਿਉਂ ਕੇ ਬਹੁਤ ਬਹੁਤ ਧੰਨਵਾਦ। कि वो है उन्हें युद्ध के लिए तैयार नहीं। यही संदेश गुरु वशिष्ठ जी ने भरत जी को दिया। राम जी तो थे नहीं, भरत जी ही थे। तो वही संदेश आत्म शांति के लिए यहां इस मृत्यु लोक में हम सब के लिए आत्म शांति के लिए दिया जाता है। इससे
हमारे अंदर जो मोह का अंकुर है, उस मोह के अंकुर को नाश करने के लिए यह संदेश दिया जाता है। तो भरत जी से कहा गया, वशिष्ठ जी कहते हैं, बेटा भरत, तुम सोच किस लिए करते हो? आपके पिता सोच करने योग्य नहीं थे। शोक किसके लिए करना चाहिए? शोक करना चाहिए जो अपने धर्म से विमुख हो जाए, उसके लिए शोक करना चाहिए। जो राज्य नीति से विमुख हो जाए, उसके लिए शोक करना चाहिए। सोचिए ग्रही जो मोहवश करे कर्म पथ त्याग, वह गृहस्थी सोच करने योग्य होता है जो अपने गृहस्थी धर्म को त्याग कर अपने कर्म पथ से भटक जाता है। सोचिए विप्र जो मोहवश करे कर्म पथ त्याग, और अपना जो धर्म है, अपना जो कर्म है, उसको त्याग करके विषय वासना में लयलीन हो जाए, वह ब्राह्मण सोच करने योग्य होता है, उसके लिए सोच करना चाहिए। सोचनीय पतिवंचक नारी, कुटिल कलह प्रिय इच्छाचारी, ये वशिष्ठ जी ने भरत जी को कितने प्रकार से समझाया। उनका यही शोक जो आज हमको हो रहा है अपनी माता जी के प्रति, वही शोक भरत जी को हुआ था। पतिवंचक नारी यानी जो अपनी पति की आज्ञा के विमुख चले, वह स्त्री सोचने योग्य होती है, उसके लिए सोच करना चाहिए। कुटिल कलह प्रिय इच्छाचारी, जिसको हमेशा कटु बात ही प्रिय हो, कटु शब्द ही निकालती हो, और अपनी इच्छा के अनुसार जीवन यापन करने वाली, उस स्त्री के लिए सोच करना चाहिए। सोचने नहीं, आपके पिताजी सोचने नहीं, वह सोच करने योग्य नहीं है। हे अर्जुन, तू सोच किसके लिए करता है? जिस प्रकार हमारा ये शरीर जीर्णानि भवतानि भूतानि, ये शरीर हमारा जीर्ण हो जाता है यानी वृद्धावस्था को प्राप्त हो जाता है, तो इस शरीर को त्याग कर आत्मा नए शरीर में प्रवेश कर जाती है। आत्मा न कभी जन्म लेती है, न कभी मरती है, न उसका कभी नाश होता है। वशिष्ठ जी ने यही कहा है, ईश्वर अंश जीव अविनाशी, चेतन अमल सहज सुख राशि। बाबा गोस्वामी ने बड़े सुंदर शब्दों में कहा है, जिसको हर व्यक्ति समझ सकता है। हम सभी यहाँ बैठे हुए ईश्वर के अंश हैं। जब तक ये आत्मा हमारे शरीर में है, तब तक चेतन अमल है हमारा ये,
बोल सकता है, चल सकता है, फिर सकता है। और यही आत्मा इस शरीर को त्याग कर निकल जाए तो ये शरीर बिना आत्मा के बेकार है, मिट्टी है। आत्मा कभी मरती नहीं, आत्मा कभी जन्म नहीं लेती, और ये जीव पहले ही मरा है तो आखिर मरता कौन है भाई? इस शरीर के अंदर आत्मा नहीं है तो मिट्टी है, बेकार है। और आत्मा कभी मरती नहीं तो मरता कौन है? अगर शरीर के अंदर आत्मा है तो चेतन है, अमल है, बोलते हैं, चलते हैं, फिरते हैं, देखते हैं, क्रिया करते हैं, कर्म करते हैं, अपनी कर्मेंद्रियां, ज्ञानेंद्रियां के द्वारा सभी कर्म करते हैं। परंतु बात आती है मरने की, तो मरता कौन है? आत्मा कभी मरती नहीं, और जीव के अंदर अगर आत्मा नहीं है तो जीव पहले ही मरा पड़ा है, ये शरीर तो बेकार है। तो भगवान ने यहां ये कहा है कि आत्मा कभी नहीं मरती, ना उसको शोक होता है, ना उसको खुशी होती है, कि आत्मा मरती नहीं, शरीर पहले ही मरा पड़ा है। तो Thank you.
Thank you.
Oh,
Yeah.
Yeah.
ਹਰ ਹਰਿ ਬੋਲ ਜੋ
Yeah.
आज हम सब यहाँ पर हमारी स्वर्गीय श्रीमती विमला रानी नंदा जी के आज यहाँ चौथा अठाला की शोक सभा पर आज यहाँ रामशरण मंदिर ठाकुर की ओर से अमृत वाणी के पावन पाठ का प्रयन हुआ है। प्रभु श्री राम जी के चरणों में, महाराज जी के चरणों में यही प्रार्थना करते हैं कि प्रभु श्री राम जी एक आत्मा को अपने चरणों में स्थान दें और इस दुख की घड़ी में इस परिवार वालों को दुख सहन करने की शक्ति प्रदान करें। समस्त नंदा परिवार पर राम कृपा बनी रहे। इसी तरह ये परिवार राम नाम का प्रचार और समाज में लोग बुराई की सेवा के कार्य करते रहे। जैसे माता जी का भी समाज से पूरे कार्य में बहुत ही अधिक से अधिक ध्यान रहता था। हमें अमृतवंदी के पावन पाठ का प्रयत्न किया है, उनकी आत्मिक शांति के लिए यहाँ अमृतवंदी के पावन पाठ का प्रयत्न किया है। तो आई हुई सब संगत का मैं बहुत धन्यवाद करता हूँ। अंतम अरदास शामिल उन्होंने श्रद्धा के फुल भेंट करने आए समुची साध संगत की औरसरण पवित्र करिए। वाहेगुरु जी का खालसा, वाहेगुरु जी की फतेह। कुछ दिन पहला ही जो एक संखेप की बीमारी बहाना बन के आई और डॉक्टर साहब ने सारे ने अपनी पूरी कोशिश तो बाद अपनी असमर्था प्रगटा दी। साढ़े सारे वालों तुहाडे वालों सारे वालों कीतियां अरदासां भी परमात्मा को परवाना हुई तो फिर होनी तो उन्हें जाबर बंजिया ने साड़ी माता जी को 14 तरीक को साढ़े को खोलिया अपने कलावे में लै लिया। अच अंतम अरदास शामिल बहुत सारिया प्रमुख शख्सियत पहला सर विक्रम सिंह जी दीक्षा साहब अपनी हाजरी लवा के गए ने। सुनील जत्ती जी भी थोड़े समय वास्ते हाजरी लवा गए ने। उन्होंने दोस्त सिंह सबरा जी हाजरी लवा के गए ने। हम सा धार्मिक शख्सियत, राजनीतिक शख्सियत, समाज सेवी शख्सियत, इंडस्ट्रियलिस्ट, ईवन मजदूर जथेबंदियों की लीडरशिप भी आई हुई है। साड़े अनिल जोशी जी सबका मंत्री साहब भी माता जी का परिवार के नाल दुख साझा कर रहे हैं। इस तो अलावा सरदार ए एस चमक जी फॉर्मर प्रेजिडेंट आर इंडिया ब्रिक एसोसीएशन, कुलदीप सिंह जी मक्कड़ पंजाब ब्रिक एसोसीएशन, कुलदीप कुमार जी चेयरपर्सन पंजाब ब्रिक एसोसीएशन, वी के बांसल जी, के बांसल जी पैट्रन, अशोक मित्तल जी, अशोक संदेश जी, इंद्रजीत वर्मा जी और होर भी गुरदासपुर तो बजाज जी आए ने। इस तो अलावा श्री रमेश जी गोपालपुरा, बलविंदर सिंह जी सरपंच और अनेक नगर के सरपंच मुहत पर सारिया शख्सियत अज इस परिवार नाल दुख साझा कर आईया ने। मैं सब तो पहला बेनती करूँगा सरदार कुलदीप सिंह मक्कड़ जी नूं कि वो दो मिनट वास्ते माता जी को श्रद्धा से फुल भेंट कर दें। मावा मुड़ नहीं मिलती जा
ਮਾਤਾ ਜੀ ਭਾਵੇਂ ਆਪਣੇ ਉਮਰ ਪੂਰੀ ਭੋਗ ਕੇ ਗਏ ਨੇ, ਬਹੁਤ ਸੋਹਣੀ ਫੁਲਵਾੜੀ ਦੇਖ ਕੇ ਗਏ ਨੇ, ਆਪਣੀਆਂ ਸਾਰੀਆਂ ਡਿਊਟੀਆਂ ਪੂਰੀਆਂ ਕਰਕੇ ਗਏ ਨੇ, ਪਰ ਫਿਰ ਵੀ ਕਦੀ ਵੀ ਇਹ ਮਨ ਨਹੀਂ ਭਰਦਾ ਵੀ ਸਾਡੀ ਮਾਂ ਸਾਡੇ ਸਿਰ। ਇਸ ਕਰਕੇ ਜੋ ਪਰਮਾਤਮਾ ਦਾ ਭਾਣ ਹੈ ਸਾਨੂੰ ਸਾਰਿਆਂ ਨੂੰ ਹਮੇਸ਼ਾ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀਮਤੀ ਮਮਤਾ ਦੱਤਾ ਜੀ ਅਚਾਨਕ ਇਸ ਸੰਸਾਰ ਤੋਂ ਚਲੇ ਗਏ, ਕਿਉਂਕਿ ਮਾਂ ਬਾਪ ਚਾਹੇ ਜਿੰਨੀ ਮਰਜ਼ੀ ਉਮਰ ਹੋ ਜਾਏ ਹਮੇਸ਼ਾ ਮਾਂ ਬਾਪ ਦੀ ਜਗ੍ਹਾ ਜਿਹੜੀ ਕਦੀ ਵੀ ਕੋਈ ਨਹੀਂ ਰਹਿ ਸਕਦਾ, ਔਰ ਹਮੇਸ਼ਾ ਹੀ ਉਹਨਾਂ ਦਾ ਆਸ਼ੀਰਵਾਦ ਸਾਡੇ ਸਿਰ 'ਤੇ ਹੀ ਰਹਿੰਦਾ ਹੈ ਚਾਹੇ ਉਹ ਇਸ ਸੰਸਾਰ ਦੇ ਵਿੱਚੋਂ ਚਲੇ ਗਏ। ਪਰ ਪਰਮੇਸ਼ਵਰ ਨੇ ਇਹ ਦੋ ਚੀਜ਼ਾਂ ਜਨਮ ਅਤੇ ਮਰਨ ਆਪਣੇ ਹੱਥ ਦੇ ਵਿੱਚ ਰੱਖਿਆ ਹੈ, ਜਿਹਦੇ ਅੱਗੇ ਕਿਸੇ ਦਾ ਵੀ ਵੱਸ ਨਹੀਂ। ਇੱਥੇ ਇਨਸਾਨ ਆ ਕੇ ਜਿਹੜਾ ਹਾਰ ਜਾਂਦਾ ਹੈ, ਪਰ ਇਹ ਜਿਹੜਾ ਮਾਵਾਂ ਦਾ ਪਿਆਰ ਹੈ ਹਮੇਸ਼ਾ ਹੀ ਸਾਡੇ ਸਾਰੇ ਬੱਚਿਆਂ ਦੇ ਉੱਪਰ ਸਿਰ ਦੇ ਉੱਪਰ ਹੁੰਦਾ ਹੈ, ਕਿਉਂਕਿ ਮਾਂ ਐਸੀ ਮਾਂ ਹੈ ਜਿਹੜੀ ਕਿ ਹਮੇਸ਼ਾ ਹੀ ਆਪਣੇ ਬੱਚੇ ਨੂੰ ਕਦੀ ਵੀ ਜਿਹੜੀ ਕਿਸੇ ਦੁੱਖ ਦੀ ਹਾਲਤ ਵਿੱਚ ਨਹੀਂ ਦੇਖ ਸਕਦੀ। ਔਰ ਫਿਰ ਉਹੀ ਗੱਲ ਕਿ ਕਦੀ ਵੀ ਦਿਲ ਨਹੀਂ ਕਰਦਾ ਕਿ ਸਾਡੇ ਮਾਂ ਬਾਪ ਦਾ ਸਾਇਆ ਜਿਹੜਾ ਸਾਡੇ ਸਿਰ ਤੋਂ ਚਲਾ ਜਾਵੇ, ਸਾਡੇ ਕੋਲੋਂ ਚਲਾ ਜਾਵੇ, ਪਰ ਉਸ ਪਰਮੇਸ਼ਵਰ ਦੇ ਹੁਕਮ ਨੂੰ ਮੰਨਣਾ ਪੈਂਦਾ ਹੈ। ਔਰ ਅੰਤ ਦੇ ਵਿੱਚ ਮੈਂ ਫਿਰ ਸਾਰੇ ਕਹਿੰਦੇ ਦੁੱਖ ਵੰਡਾਇਆ ਵੰਡਿਆ ਜਾਂਦਾ ਹੈ, ਜਿਹੜਾ ਵੀ ਮੈਂਬਰ ਅੱਜ ਇਸ ਸ਼ੋਕ ਸਭਾ ਦੇ ਵਿੱਚ ਚੱਲ ਕੇ ਆਇਆ ਹੈ, ਮੈਂ ਆਪਣੇ ਵੱਲੋਂ ਅਤੇ ਆਪਣੇ ਪਰਿਵਾਰ ਵੱਲੋਂ ਵੀ ਉਹਦਾ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੀ ਹਾਂ। ਔਰ ਅੰਤ ਦੇ ਵਿੱਚ ਉਸ ਪ੍ਰਭੂ ਪਰਮੇਸ਼ਵਰ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਹੇ ਪ੍ਰਭੂ ਪਰਮੇਸ਼ਵਰ, ਇਸ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇ ਅਤੇ ਇਸ ਸਦਮੇ ਨੂੰ ਬਰਦਾਸ਼ਤ ਕਰਨ ਦੇ ਵਾਸਤੇ ਪਰਿਵਾਰ ਨੂੰ ਬਲ ਦੇ, ਸ਼ਕਤੀ ਦੇ। ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਮੇਰੇ ਦੋਸਤੋ, ਭਰਾਓ, ਭੈਣੋ, ਜੋ ਇਸ ਸ਼ੋਕ ਸਭਾ ਵਿੱਚ ਸ਼ਾਮਿਲ ਹੋਏ ਨੇ, ਸਾਰਿਆਂ ਦੇ ਚਰਨਾਂ 'ਚ ਸਾਦਰ ਪ੍ਰਣਾਮ। ਅੱਜ ਅਸੀਂ ਉਸ ਮਾਤਾ ਦੀ ਯਾਦ ਵਿੱਚ ਇੱਥੇ ਬੈਠੇ ਹਾਂ ਜਿਨ੍ਹਾਂ ਦੀ ਕਮਾਈ ਅੱਜ ਸਾਡੇ ਸਾਹਮਣੇ ਨਜ਼ਰ ਆਉਂਦੀ ਹੈ। ਸਾਡੇ ਵਿੱਚ ਇੱਥੇ ਭੰਗਾੜੀ ਤੋਂ ਨਿਸ਼ਾਨ ਸਿੰਘ ਸਰਪੰਚ, ਸ਼੍ਰੀ ਮੱਖਣ ਸਿੰਘ ਜੀ ਸਹਿਣੇ ਵਾਲੀ, ਸ਼੍ਰੀ ਬਲਵਿੰਦਰ ਸਿੰਘ ਜੀ ਲੜਿਤ ਕਲਾਂ ਤੋਂ ਅਤੇ ਹੋਰ ਵੀ ਮੇਰੇ ਸਿਰਜਣ 'ਤੇ ਬੈਠੇ ਨੇ। ਅਸੀਂ ਇਲਾਕੇ ਵਾਲੇ, ਖਾਸ ਕਰਕੇ ਮਜੀਠਾ ਹਲਕੇ ਦੇ ਲੋਕ ਅੱਜ ਮਹਿਸੂਸ ਕਰਦੇ ਹਾਂ ਕਿ ਸਾਡੀ ਮਾਤਾ ਜੀ, ਜੋ ਕਿ ਸਾਡੇ ਮੇਰੇ ਦੇ ਚਾਚੀ ਜੀ ਲੱਗਦੇ ਸਨ, ਔਰ ਮੈਨੂੰ ਬੜਾ ਪਿਆਰ ਮਿਲਦਾ ਇਸ ਪਰਿਵਾਰ ਕੋਲੋਂ, ਬਹੁਤ ਹੀ ਨੇਕ ਅਤੇ ਬਹੁਤ ਹੀ ਮਿਲਣਸਾਰ ਇਨਸਾਨ ਸਨ। ਇਹਨਾਂ ਦਾ ਸਾਰਾ ਹੀ ਪਰਿਵਾਰ ਐਡਾ ਵਧੀਆ ਪਰਿਵਾਰ ਗਿਣਿਆ ਜਾਂਦਾ ਸਾਡੇ ਇਲਾਕੇ ਦੇ ਵਿੱਚ, ਕਿ ਮੈਂ ਸਮਝਣਾ ਕਿ ਇਹਨਾਂ ਦੀ ਸੇਧ ਲੈ ਕੇ ਅਸੀਂ ਲੋਕ ਜਿੰਨੇ ਕੁ ਅਸੀਂ ਉੱਥੇ ਹਿੰਦੂ ਪਰਿਵਾਰ ਵੀ ਰਹਿੰਦੇ ਹਾਂ, ਅਸੀਂ ਇਹਨਾਂ ਦੀ ਸੇਧ ਲੈ ਕੇ ਉੱਥੇ ਮੁਕੇਸ਼ ਹੋਣਾ ਦੇ ਅਤੇ ਯੋਗੇਸ਼ ਹੋਣਾ ਦੇ ਸਿਰ ਤੋਂ ਨਹੀਂ ਉੱਠਿਆ। ਮਹਿਸੂਸ ਹੋਏਗਾ ਬਾਅਦ ਦੇ ਵਿੱਚ ਜਦੋਂ ਚਲੇ ਜਾਂਦੇ ਆ ਅਤੇ ਘਰ ਬੈਠੇ ਜਦੋਂ ਵਿਚਾਰਾਂ ਕਰਦੀਆਂ, ਫਿਰ ਪਤਾ ਲੱਗਦਾ ਕਿ ਇਹਦੀ ਘਾਟ ਕਿੰਨੀ ਕੁ ਪਈ। ਇਹ ਬਹੁਤ ਵੱਡਾ ਘਾਟਾ ਪਿਆ,
ਇਸ ਨੂੰ ਪੂਰਨ ਕਰਨਾ ਸ਼ਾਇਦ ਸਾਡੇ ਤੇ ਵੱਸ ਦੀ ਗੱਲ ਨਹੀਂ, ਇਹ ਤੇ ਪਰਮਾਤਮਾ ਦੇ ਵੀ ਵੱਸ ਦੀ ਗੱਲ ਹੈ। ਅੱਜ ਅਸੀਂ ਸਾਰੇ ਇਹ ਗੱਲ ਕਵਾਂਗੇ ਕਿ ਹੇ ਪਰਮਾਤਮਾ, ਹੇ ਭਗਵਾਨ, ਸਾਨੂੰ ਇਹਨਾਂ ਸਾਡੀ ਦਿਵੰਗਤ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਦੇ ਅਤੇ ਬਾਕੀ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੰਨੇ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਕੋਲ ਆਗਿਆ ਮੰਗਦਾ। ਜੈ ਹਿੰਦ। ਸ਼੍ਰੀ ਅਰਵਿੰਦ ਕੁਮਾਰ ਜੁਲਕਾ ਜੀ ਕਾਂਗੀਆਂ ਤੋਂ, ਚੇਅਰਮੈਨ ਪੱਕਾ ਫੈਂਟ ਦੇ, ਸਰਪੰਚ ਸਾਹਿਬ ਆ ਚੁੱਕੇ ਨੇ ਸੀਗੇਵਾਲ ਤੋਂ, ਹੋਰ ਵੀ ਰਾਜਨੀਤਿਕ ਸਿੱਖ ਧਰਮ ਅੰਮ੍ਰਿਤਸਰ ਮਹਾਂਵੀਰ ਦਲ ਦੇ ਪ੍ਰਧਾਨ ਜੀ ਜੋਗਿੰਦਰਪਾਲ ਜੀ ਵਿਸ਼ਿਸ਼ਟ ਦੋ ਮਿੰਟ ਵਾਸਤੇ ਉਸ ਸ਼ਖਸੀਅਤ ਦੇ ਅੰਤਮ ਅਰਦਾਸ 'ਚ ਹਾਜ਼ਰ ਹੋਏ ਹਾਂ ਜਿਨ੍ਹਾਂ ਦੀ ਸ਼ਬਦ ਛਾਇਆ ਥੱਲੇ ਇਹ ਨੰਦਾ ਪਰਿਵਾਰ ਇਸ ਤੱਕ ਪਹੁੰਚ ਸਕਿਆ, ਕਿਉਂਕਿ ਮੇਰਾ ਇਹਨਾਂ ਦਾ ਸੰਬੰਧ ਤਕਰੀਬਨ ਪਿੱਛੇ 25-30 ਸਾਲ ਤੋਂ ਪਰਿਵਾਰਕ ਤੌਰ 'ਤੇ ਹੈ, ਜਿਹਦੇ ਵਿੱਚ ਸ਼੍ਰੀ ਲਾਜਪਤ ਨੰਦਾ ਜੀ ਜਿਹੜੀ ਸਾਡੀ ਸੰਸਥਾ ਦੇ ਸੀਨੀਅਰ ਵਾਈਸ ਪ੍ਰੈਜੀਡੈਂਟ ਪੰਜਾਬ ਦੇ ਸੰਸਥਾ ਦੇ ਨਾਤੇ ਵੀ ਉਹਨਾਂ ਦਾ ਸਾਡਾ ਬਹੁਤ ਪ੍ਰੇਮ ਆ। ਜਦੋਂ ਅਸੀਂ ਕਾਟਲੇ ਕੋਲ ਜਾਂਦੇ ਸਾਂ ਉਸ ਵੇਲੇ ਇਹ ਮਹਿਸੂਸ ਕਰਦੇ ਸੀ ਕਿ ਆਪਣੀ ਮਾਂ ਦੀ ਗੋਦ 'ਚ ਆ। ਆਮ ਤੌਰ 'ਤੇ ਇਹ ਪੁੱਛਿਆ ਜਾਂਦਾ ਕਾਕਾ ਕੀ ਕਮਾ ਕੇ ਲਿਆਇਆ, ਮਾਂ ਇੱਕ ਇਹੋ ਜਿਹੀ ਸ਼ਖਸੀਅਤ ਹੁੰਦੀ ਹੈ, ਆਉਂਦਾ ਕਾਕਾ ਕੋਈ ਖਾਧਾ ਨਹੀਂ, ਕੀ ਖਾਧਾ, ਕੁਛ ਖਾ ਕੇ ਭੁੱਖਾ ਹੈ। ਇਹ ਜਿਹੜੀ ਗੱਲਬਾਤ ਹੈ ਸਿਰਫ ਮਾਂ ਹੀ ਕਰ ਸਕਦੀ ਹੈ। ਮੈਂ ਸ੍ਰੀ ਸਨਾਤਨ ਮਹਾਂਵੀਰ ਦਲ ਪੰਜਾਬ, ਸ੍ਰੀ ਸਨਾਤਨ ਸਭਾ ਪੰਜਾਬ ਔਰ ਉਹਨਾਂ ਦੇ ਪ੍ਰੈਜੀਡੈਂਟ ਸ਼ਿਵ ਕੁਮਾਰ ਪਰਮਾਰ ਪਾਲਨਪੁਰ ਵਾਲਿਆਂ ਵੱਲੋਂ ਵੀ ਉਹਨਾਂ ਦਾ ਸੰਦੇਸ਼ ਵੀ ਆਇਆ ਕਿ ਮੈਂ ਇਸ ਪਰਿਵਾਰ ਨਾਲ ਆਪਣਾ ਦੁੱਖ ਸਾਂਝਾ ਕਰਦਾ ਔਰ ਪ੍ਰਭੂ ਅੱਗੇ ਪ੍ਰਾਰਥਨਾ ਕਰਦਾ ਕਿ ਇਹ ਜਿਹੜੀ ਪਰਿਵਾਰ ਦੇ ਵਿੱਚ ਕਮੀ ਆਈ ਹੈ, ਇਸ ਕਮੀ ਦਾ ਘਾਟਾ ਆਪਾਂ ਜਿੱਦਾਂ ਸਾਰੇ ਮਹਿਸੂਸ ਕਰਦੇ ਹਾਂ ਵੀ ਨਹੀਂ ਪੂਰਾ ਕਰ ਸਕਦੇ, ਕਦੀ ਪੂਰਾ ਨਹੀਂ ਹੋ ਸਕਦਾ, ਫਿਰ ਵੀ ਉਸ ਪ੍ਰਭੂ ਦਾ ਜੋ ਹੁਕਮ ਹੈ ਉਹਨੂੰ ਮੰਨਣਾ ਪਵੇਗਾ। ਮੈਂ ਇਹਨਾਂ ਸ਼ਬਦਾਂ ਦੇ ਨਾਲ ਸਨਾਤਨ ਸਭਾ ਅੰਮ੍ਰਿਤਸਰ ਵੱਲੋਂ, ਟੋਟਲ ਪੰਜਾਬ ਮਹਾਂਵੀਰ ਦਲ ਵੱਲੋਂ ਮੈਂ ਮਾਤਾ ਜੀ ਦੇ ਚਰਨਾਂ 'ਚ ਨਮਨ ਕਰਦਾ ਔਰ ਪ੍ਰਭੂ ਅੱਗੇ ਪ੍ਰਾਰਥਨਾ ਕਰਦਾ ਕਿ ਸਦਾ ਉਹਨਾਂ ਨੂੰ ਆਪਣੇ ਚਰਨਾਂ 'ਚ ਲਾਏ ਔਰ ਪਰਿਵਾਰ ਨੂੰ ਚੁੱਪ ਪਹਿਣਾ ਮੈਂ ਉਹਨਾਂ ਦੀ ਤਾਕਤ ਅੱਗੇ ਜੈ ਸ਼੍ਰੀ ਰਾਮ। ਜਗਤ ਜੋਤ ਜਿਸ ਪ੍ਰਭੂ ਦਾ ਸਿਮਰਨ ਕਰਦੇ ਹਾਂ ਭਗਵਾਨ ਰਾਮ ਦਾ, ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਸਾਲ ਉਸ ਪ੍ਰਭੂ ਨੂੰ ਸਮਰਪਿਤ ਕਰਦੇ ਹਾਂ। ਇਸ ਸਮਾਜ ਦੀ ਉਸ ਥਾਂ ਤੱਕ ਸੇਵਾ ਕੀਤੀ ਜਿੱਥੇ ਅਸੀਂ ਪੰਡਾਲ ਦੇ ਵਿੱਚ ਜਿੰਨੇ ਵੀ ਬੈਠੇ ਹਾਂ, ਰਲ ਕੇ ਵੀ ਕਰੀਏ ਤਾਂ ਸ਼ਾਇਦ ਨਾ ਪਹੁੰਚ ਸਕੀਏ। ਸਾਡੇ ਸਾਰਿਆਂ ਦੀ ਕੁਲੈਕਟਿਵ ਐਫਰਟਸ ਵੀ ਉੱਥੋਂ ਤੱਕ ਨਾ ਪਹੁੰਚ ਸਕੇ ਜਿੱਥੋਂ ਤੱਕ ਕੇਵਲ ਇੱਕ ਰੂਹ ਨੇ, ਜਿਹਨੂੰ ਸਮਾਜਿਕ ਤੌਰ 'ਤੇ, ਪਰਿਵਾਰਕ ਤੌਰ 'ਤੇ ਨਾਮ ਮਿਲਿਆ ਬਿਮਲਾ ਰਾਣੀ ਨੰਦਾ ਦਾ, ਸਰੀਰਕ ਰੂਪ ਦੇ ਵਿੱਚ ਸਾਡੇ ਕੋਲੋਂ ਚਲੀ ਗਈ, ਅਧਿਆਤਮਿਕ ਰੂਪ ਦੇ ਵਿੱਚ, ਆਤਮਿਕ ਰੂਪ ਦੇ ਵਿੱਚ
ਜਿੰਨਾ ਪਿਆਰ ਉਹਨਾਂ ਨੇ ਆਪਣੀ ਇਸ ਜ਼ਿੰਦਗੀ ਦੇ ਵਿੱਚ ਵੰਡਿਆ, ਜਿੰਨਾ ਸਨੇਹ ਉਹਨਾਂ ਨੇ ਤੁਹਾਡੇ ਸਾਰਿਆਂ ਨਾਲ ਇਸ ਜੀਵਨ ਯਾਤਰਾ ਦੇ ਵਿੱਚ ਸਾਂਝਾ ਕੀਤਾ, ਜੋ ਪੂਰਨੇ ਪਾ ਕੇ ਉਹ ਸਾਨੂੰ ਫੱਟੀ 'ਤੇ ਦੇ ਗਏ, ਉਹ ਫੁਲਵਾੜੀ ਮੁਕੇਸ਼ ਨੰਦਾ, ਯੋਗੇਸ਼ ਨੰਦਾ, ਉਹਨਾਂ ਦੇ ਅੱਗੋਂ ਬੱਚੇ, ਉਹਨਾਂ ਦੀਆਂ ਬੇਟੀਆਂ, ਉਹਨਾਂ ਦੀਆਂ ਪਤਨੀਆਂ, ਉਹਨਾਂ ਦੇ ਦਾਮਾਦ, ਉਹਨਾਂ ਦੇ ਪੋਤਰੇ, ਪਰ ਪੋਤਰੇ, ਦੋਤਰੇ, ਅਤੇ ਸਾਡੇ ਬਜ਼ੁਰਗ ਲਾਜਪਤ ਰਾਏ ਨੰਦਾ ਜੀ, ਜ਼ਿੰਦਾ ਮਿਸਾਲ ਦੇ ਉਹਨਾਂ ਦੇ ਕੀਤੇ ਹੋਏ ਕੰਮਾਂ ਦੀ, ਹਰ ਦਿਨ, ਹਰ ਪਲ, ਹਰ ਇਨਸਾਨ ਵਾਸਤੇ ਸੱਜਾ ਹੱਥ ਚੁੱਕ ਕੇ ਉਹਦੇ ਸਿਰ 'ਤੇ ਰੱਖਣਾ, ਘੁੱਟ ਕੇ ਗਲਾਵੇ ਵਿੱਚ ਦੇਣਾ ਅਤੇ ਮੱਥਾ ਚੁੱਕਣਾ, ਅਤੇ ਹਰ ਵੇਲੇ ਹਰ ਸਾਧ ਨਾਲ ਅਸੀਸ ਦੇਣੀ, ਔਰ ਉਹ ਅਸੀਸ ਜਿਹੜੀ ਪਾਵਨ ਰੂਪ ਦੇ ਵਿੱਚ ਸਾਬਤ ਹੋ ਕੇ ਤੁਹਾਡੇ ਸਾਹਮਣੇ ਉਸੇ ਵੇਲੇ ਪੂਰੀ ਹੋ ਜਾਣੀ। ਮਾਂ, ਮਾਂ ਦੀ ਗੋਦ, ਉਹਨਾਂ ਦੇ ਕੋਲ ਬੈਠ ਜਾਣਾ ਤਾਂ ਲੱਗਣਾ ਕਿ ਪ੍ਰਭੂ ਰਾਮ ਦੇ ਚਰਨਾਂ 'ਚ ਬੈਠ ਕੇ ਤੁਸੀਂ ਆਨੰਦ ਲੈ ਰਹੇ, ਉਹਨਾਂ ਦੇ ਬਣਿਆ ਹੱਥ ਦਾ ਖਾਣਾ ਖਾ ਲੈਣਾ ਅਤੇ ਲੱਗਣਾ ਕਿ ਇਸ ਤੋਂ ਵਧੀਆ ਦੁਨੀਆਂ ਦੇ ਵਿੱਚ ਕੋਈ ਚੀਜ਼ ਹੋਰ ਹੋ ਹੀ ਨਹੀਂ ਸਕਦੀ। ਉਹਨਾਂ ਦੇ ਨਾਲ ਬੈਠ ਕੇ ਦੁਨੀਆਂ ਦੇ ਉਸ ਮੁਲਕ ਦੀ ਗੱਲ ਕਰ ਲੈਣੀ ਜਿਹਦੀ ਸ਼ਾਇਦ ਸਾਡੀ ਨਵੀਂ ਪਨੀਰ ਨਵੀਂ ਸਮਝ ਨਾ ਹੋਵੇ, ਤਾਂ ਆਪਣੇ ਮੂੰਹ ਉਹਨਾਂ ਦਾ ਕਹਿਣਾ ਕਿ ਮੈਂ ਤਾਂ ਸ਼ਾਇਦ ਕਿਸੇ ਸਕੂਲ 'ਚ ਗਈ ਨਹੀਂ। ਪਰ ਯਕੀਨ ਮੰਨੋ, ਜੇ ਕਿਸੇ ਉਹ ਸਕੂਲ 'ਚ ਗਏ ਨਹੀਂ ਤਾਂ ਸ਼ਾਇਦ ਸਾਰੇ ਸਕੂਲ ਰਲ ਉਹਨਾਂ ਕੋਲ ਇਕੱਠੇ ਹੋ ਕੇ ਆ ਗਏ। ਇਹੋ ਜਿਹੀ ਅਧਿਆਤਮ ਅਤੇ ਇਹੋ ਜਿਹੀ ਰੂਹਾਨੀ ਸੋਚ ਔਰ ਇਹੋ ਜਿਹੀ ਜਾਣਕਾਰੀ ਦੁਨੀਆਂ ਦੀ ਆਪਣੇ ਕੋਲ ਉਹਨਾਂ ਨੇ ਸੰਜੋਗ ਕੇ ਰੱਖੀ। ਬਹੁਤ ਸਾਰੀਆਂ ਜਥੇਬੰਦੀਆਂ ਮੈਂ ਗੁਜ਼ਾਰਿਸ਼ ਕਰਾਂਗਾ ਇਸ ਤੋਂ ਬਾਅਦ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਗੇ ਮੇਰੇ ਵੱਡੇ ਅਮੀਰ ਅਨਿਲ ਜੋਸ਼ੀ, ਜਿਨ੍ਹਾਂ ਨੂੰ ਲੋਕ ਸਾਬਕਾ ਮੰਤਰੀ ਕਹਿੰਦੇ ਪਰ ਮੈਂ ਉਹਨਾਂ ਨੂੰ ਸਾਬਕਾ ਵੀ ਨਹੀਂ ਕਹਿੰਦਾ। ਉਹ ਹਰ ਦਿਨ ਅਜ਼ੀਜ਼ ਨੇ ਔਰ ਸਾਡੇ ਵਿੱਚ ਨੇ ਔਰ ਸਾਡੇ ਦਿਲਾਂ ਦੇ ਉਹ ਮੰਤਰੀ ਹਮੇਸ਼ਾ ਰਹਿਣਗੇ। ਮੈਂ ਇਸ ਤੋਂ ਬਾਅਦ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਹਾਡਾ ਇਸ ਪਰਿਵਾਰ ਵੱਲੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਨ। ਜਿੰਨੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ, ਜਿੰਨੇ ਸ਼ੋਕ ਸੰਦੇਸ਼ ਆਏ ਨੇ, ਰੋਟਰੀ ਵਰਲਡ ਤੋਂ ਆਏ ਨੇ, ਔਰ ਜਿੰਦਿਆਂ ਜੀ ਉਹਨਾਂ ਦੇ ਨਾਂ ਦੇ ਨਾਲ ਅਸੀਂ ਕਮਿਊਨਿਟੀ ਸਰਵਿਸ ਸੈਂਟਰ ਤੋਂ ਭਾਈ ਬਾਲਾ ਦੇ ਵਿੱਚ, ਮੈਨੂੰ ਯਾਦ ਆ ਉਹ ਦਿਨ ਜਦੋਂ ਮੈਂ ਇੱਕ ਸੁਭਾਵਕ ਗੱਲ ਕੀਤੀ ਬਜ਼ੁਰਗਾਂ ਦੇ ਨਾਲ, ਲਾਜਪਤ ਰਾਏ ਨੰਦਾ ਜੀ ਦੇ ਨਾਲ, ਅਤੇ ਉਹਨਾਂ ਦੇ ਫਿਰਾਕ ਦੇ ਲਈ, ਅਤੇ ਮਾਤਾ ਜੀ ਦਾ ਉਹ ਸਾਨੂੰ ਚਾਈ ਜੀ ਦਾ ਉਹ ਇੰਨਾ ਵੱਡਾ ਹੌਸਲਾ ਕਿ ਪੁੱਤਰ ਜਿੰਨੀ ਥਾਂ ਚਾਹੀਦੀ ਮੰਨ ਲਓ ਅਤੇ ਇਸ ਸੈਂਟਰ ਨੂੰ ਸਫਲ ਬਣਾ ਦਿਓ। ਫਿਰ ਜਦੋਂ ਅਸੀਂ ਰਲ ਕੁਝ ਪੈਸੇ ਇਕੱਠੇ ਕਰ ਰਹੇ ਸੀ ਅਤੇ ਬਾਊ ਜੀ ਕਹਿੰਦੇ ਕਿ ਜੇ ਪੈਸੇ ਕੁਝ ਘੱਟ ਜਾਣ ਤਾਂ ਬਸ ਜਿੱਥੇ ਉੱਗ ਜਾਣ ਉੱਥੇ ਤੁਸੀਂ ਆਪਣੇ ਖਤਮ ਕਰ ਦੇਣੇ, ਮੁੜ ਕੇ ਮੇਰੇ ਇੱਥੋਂ ਜੋੜ ਜਿਹੜੇ ਨੇ ਨਾਲ, ਔਰ ਬਿਮਲਾ ਰਾਣੀ ਰੋਟਰੀ ਅੰਮ੍ਰਿਤਸਰ ਨੌਰਥ ਕਮਿਊਨਿਟੀ ਸਰਵਿਸ ਸੈਂਟਰ ਅੱਜ ਵੀ ਉਹਨਾਂ ਦੇ ਜ਼ਿੰਦਾ ਮਿਸਾਲ ਬਣ ਕੇ ਚੱਲ ਰਹੇ ਨੇ। ਸੋ ਤੁਹਾਡੇ ਸਾਰਿਆਂ ਦੇ ਨਾਲ ਪਰਮਾਤਮਾ ਦਾ ਪਹਿਲਾ ਸ਼ੁਕਰ ਕਿ ਉਹਨਾਂ ਨੇ ਉਸ ਰੂਹ ਨੂੰ ਇਸ ਧਰਤੀ 'ਤੇ ਭੇਜਿਆ, ਫਿਰ ਸ਼ੁਕਰ ਕਿ ਉਹ ਰੂਹ ਸਾਡੇ ਸਿਰਾਂ 'ਤੇ ਰਹੇ, ਫਿਰ ਸ਼ੁਕਰਾਨਾ ਇਸ ਗੱਲ ਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਉਹਨਾਂ ਕੋਲੋਂ ਬਹੁਤ ਕੁਝ ਲੈ ਸਕੇ।
ਤੇ ਫਿਰ ਧੰਨਵਾਦ ਪਰਮਾਤਮਾ ਦਾ ਕਿ ਇਸ ਪਰਿਵਾਰ ਰਾਹੀਂ ਉਹ ਤੁਹਾਡੇ ਸਾਰਿਆਂ ਤੱਕ ਵਿੱਚ ਗਈ। ਤੇ ਫਿਰ ਹੋ ਸਕੇ ਅਰਦਾਸ ਕਿ ਪਰਮਾਤਮਾ ਜੇ ਹੁਣ ਸਰੀਰਕ ਤੌਰ 'ਤੇ ਤੋਂ ਸਾਡੇ ਵਿੱਚੋਂ ਉਹਨਾਂ ਨੂੰ ਲੈ ਗਿਆ, ਆਤਮਿਕ ਤੌਰ 'ਤੇ ਅਧਿਆਤਮਿਕ ਤੌਰ 'ਤੇ ਸਾਡੇ ਵਿੱਚ ਉਹਨਾਂ ਦੀ ਲੋ, ਉਹਨਾਂ ਦੀ ਜੋਤ ਹਮੇਸ਼ਾ ਜਗਾ ਕੇ ਰੱਖੀ ਅਤੇ ਉਹਨਾਂ ਦੀ ਉਸ ਰੂਹ ਨੂੰ ਆਪਣੇ ਚਰਨਾਂ 'ਚ ਹਮੇਸ਼ਾ ਲਈ ਨਿਵਾਸ ਬਖਸ਼ੀ। ਇਸ ਆਵਾਗਮਨ ਦੇ ਚੱਕਰ 'ਚੋਂ ਉਹਨਾਂ ਨੂੰ ਆਪਣੇ ਕੋਲ ਰੱਖੀ, ਪਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ, ਉਹਨਾਂ ਦੀ ਸਿਹਤ ਦੇ ਉੱਤੇ ਜੋ ਪਿਆਰ ਉਹਨਾਂ ਨੇ ਵੰਡਿਆ, ਅਸੀਂ ਉਹਦਾ ਇੱਕ ਕਣ ਵੀ ਬਣ ਸਕੀਏ ਤਾਂ ਬਹੁਤ ਵੱਡੀ ਸਾਡੀ ਜ਼ਿੰਦਗੀ ਦੇ ਵਿੱਚ ਕਾਬਲੀਅਤ ਹੋਏਗੀ। ਜੇ ਅਸੀਂ ਉਹਨਾਂ ਦਾ ਦਿੱਤਾ ਪਿਆਰ ਦੇ ਵਿੱਚੋਂ ਇੱਕ ਕਣ ਵੀ ਬਣ ਸਕੀਏ ਤਾਂ ਸਾਨੂੰ ਇਹ ਲਾਇਕ ਬਣਾਈ ਕਿ ਅਸੀਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲ ਸਕੀਏ। ਤੁਹਾਡੇ ਨਾਲ ਦਿਲ ਦੀਆਂ ਗਹਿਰਾਈਆਂ ਤੋਂ ਆਲ ਇੰਡੀਆ ਬ੍ਰਿਕੈਂਟਾਈਲ ਮੈਨੂਫੈਕਚਰਸ ਫੈਡਰੇਸ਼ਨ, ਨਿਊ ਦਿੱਲੀ, ਪੰਜਾਬ ਐਸੋਸੀਏਸ਼ਨ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਬਹੁਤ ਸਾਰੇ ਦੋਸਤ ਮੇਰੇ ਤਰਨ ਤਾਰਨ, ਬਹੁਤ ਸਾਰੇ ਦੋਸਤ ਮੇਰੇ ਹੋਰ ਵੀ ਜ਼ਿਲ੍ਹਿਆਂ ਤੋਂ ਆਏ ਨੇ, ਉਹਨਾਂ ਸਾਰਿਆਂ ਦੀ ਮੌਜੂਦਗੀ ਨੂੰ ਤੁਹਾਡੇ ਨਾਲ ਸ਼ਾਮਿਲ ਕਰਦੇ ਹਾਂ। ਨੰਦਾ ਪਰਿਵਾਰ ਵੱਲੋਂ ਤੁਹਾਡੇ ਨਾਲ ਧੰਨਵਾਦ ਕਰਦੇ ਹਾਂ ਇਸ ਦੁੱਖ ਦੀ ਘੜੀ ਦੇ ਵਿੱਚ। ਖਾਸ ਤੌਰ 'ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪ੍ਰਭੂ ਰਾਮ ਦਾ ਸਿਮਰਨ ਕਰਕੇ ਤੁਹਾਨੂੰ ਇੱਕ ਦੁਨੀਆ ਤੋਂ ਦੂਸਰੀ ਦੁਨੀਆ ਦੇ ਵਿੱਚ ਲੈ ਗਏ। ਅਤੇ ਧੰਨਵਾਦ ਅਤੇ ਸ਼ੁਕਰਾਨਾ ਪਰਮਾਤਮਾ ਦਾ ਕਰਦੇ ਹਾਂ ਕਿ ਲਾਜਪਤ ਰਾਏ ਨੰਦਾ ਜੀ ਸਾਡੇ ਸਿਰ 'ਤੇ ਨੇ, ਆਪਣੇ ਹੱਥੀਂ ਹੁਣ ਦੋ ਆਸ਼ੀਰਵਾਦ ਸਾਨੂੰ ਹਮੇਸ਼ਾ ਦਿੰਦੇ ਰਹੇ। ਅਤੇ ਮੈਂ ਗੁਜ਼ਾਰਿਸ਼ ਕਰਾਂਗਾ ਮੇਰੇ ਵੱਡੇ ਵੀਰ ਅਨਿਲ ਜੋਸ਼ੀ ਨੂੰ ਕਿ ਉਹ ਆਉਣ ਅਤੇ ਤੁਹਾਡੇ ਸਾਰਿਆਂ ਦਾ ਇਸ ਪਰਿਵਾਰ ਵੱਲੋਂ ਧੰਨਵਾਦ ਦਿੰਦੇ ਰਹੇ। ਉਹ ਮਾਂ ਮਦਰ ਟ੍ਰੇਸਾ ਆਫ ਬੰਗਾਲੀ ਕਲਾਮ ਇਸ ਕਰਕੇ ਕਹਿ ਰਹੇ ਹਾਂ ਕਿ ਜਿੰਨਾ ਪਿਆਰ ਉਹਨਾਂ ਨੇ ਆਪਣੇ ਬੱਚਿਆਂ ਨੂੰ ਪਿੰਡ 'ਚ ਦਿੱਤਾ ਸੀ, ਉਨਾ ਹੀ ਪਿਆਰ ਜਿੰਨੇ ਜਾ ਕੇ ਆਂਟੀ ਜੀ, ਤਾਈ ਜੀ, ਚਾਚੀ ਜੀ ਕਹਿ ਦਿੱਤਾ ਸੀ, ਉਨਾ ਹੀ ਗੂੜਾ ਪਿਆਰ ਅਤੇ ਓਨੀਆਂ ਹੀ ਸੀਸਾਂ ਉਹਨਾਂ ਨੇ ਦੂਜਿਆਂ ਦੇ ਪੁੱਤਰਾਂ ਨੂੰ ਦਿੱਤੀਆਂ ਔਰ ਉਹਦਾ ਫਲ ਵੀ ਸਾਨੂੰ ਮਿਲਿਆ। ਜੇ ਉਹ ਚਾਹੁੰਦੇ ਜਿਸ ਤਰ੍ਹਾਂ ਭੰਗਾਲੀ ਦੇ ਵਿੱਚ ਇੰਨੀ ਉਹਨਾਂ ਨੂੰ ਵਡਿਆਈ ਬਖਸ਼ੀ ਗਈ ਸੀ ਕਿ ਜਦੋਂ ਉਹਨਾਂ ਦੀ ਮੈਰਿਜ ਹੋਈ ਸੀ ਅਤੇ ਤਾਰਾ ਚੰਦ ਨੰਦਾ ਜੀ ਦੀ ਸਰਪੰਚ ਦੀ ਨਹੁੰ ਨਾਲ ਉਹਨਾਂ ਦਾ ਸਵਾਗਤ ਹੋਇਆ ਸੀ। 30-35 ਸਾਲ ਇਹੋ ਗੱਲ ਸੀ ਸਰਪੰਚ ਸਾਹਿਬ ਦੀ ਨਹੁੰ। ਫਿਰ ਉਹਨਾਂ ਨੂੰ ਸੁਭਾਗ ਮਿਲਿਆ 10-15 ਸਾਲ ਸਰਪੰਚ ਸਾਹਿਬ ਦੀ ਪਤਨੀ ਲਾਜਪਤ ਰਾਏ ਨੰਦਾ ਜੀ ਦੀ ਪਤਨੀ। ਫਿਰ ਆਖਰੀ ਸਮੇਂ ਦੇ ਵਿੱਚ ਉਹਨਾਂ ਨੂੰ ਇੱਕ ਹੋਰ ਵਡਿਆਈ ਮਿਲੀ ਜਦੋਂ ਉਹਨਾਂ ਦਾ ਬੇਟਾ ਮੁਕੇਸ਼ ਨੰਦਾ ਜੀ ਭੰਗਾਲੀ ਦੇ ਸਰਪੰਚ ਬਣੇ, ਸਰਪੰਚ ਦੀ ਮਾਤਾ, ਸਰਪੰਚ ਦੀ ਮਾਂ ਦਾ ਖਿਤਾਬ ਵੀ ਮਿਲਿਆ। 3 ਸਰਪੰਚਾਂ ਦੇ ਖਿਤਾਬ ਇਸ ਮਾਤਾ ਜੀ ਨੂੰ ਮਿਲੇ। ਇਹਨਾਂ ਨੇ ਜਿਸ ਤਰ੍ਹਾਂ ਆਪਣੀ ਪਿੰਡ ਦੇ ਵਿੱਚ ਜ਼ਿੰਦਗੀ ਗੁਜ਼ਾਰੀ ਸੀ, ਚਾਹੁੰਦੇ ਤਾਂ ਮਕਬਰ ਦੇ ਸਿਰਦਰ 'ਤੇ ਵੀ ਗੁਜ਼ਾਰ ਸਕਦੇ ਸੀ, ਫੁੱਲਾਂ 'ਤੇ ਬਹਿ ਕੇ ਵੀ ਜ਼ਿੰਦਗੀ ਗੁਜ਼ਾਰ ਸਕਦੇ ਸੀ, ਲੇਕਿਨ ਨਹੀਂ। ਇੱਕ ਕਿਸਾਨ ਦੀ ਪਤਨੀ ਹੋਣ ਦੇ ਨਾਤੇ, ਜ਼ਿਮੀਦਾਰ ਦੀ ਘਰਵਾਲੀ ਹੋਣ ਦੇ ਨਾਤੇ, ਜਿੰਨੀ ਵਾਰੀ ਅਸੀਂ ਗਏ ਹਾਂ ਚੌਂਕੜਾ ਲਾ ਕੇ ਦੇਸੀ ਚੁੱਲ੍ਹੇ ਜਿੱਦਾਂ ਪਿੰਡਾਂ 'ਚ ਹੁੰਦੇ ਸਨ, ਕਦੀ ਚਾਹ ਵਾਲਾ ਪਤੀਲਾ ਰੱਖ ਦੇਣਾ ਅਤੇ ਕਦੀ ਤਵਾ ਰੋਟੀਆਂ ਵਾਲਾ ਰੱਖ ਦੇਣਾ, ਕਿਉਂਕਿ ਜ਼ਿਮੀਦਾਰੀ ਦੇ ਵਿੱਚ 10-20 ਬੰਦਿਆਂ ਦੀ ਰੋਜ਼ ਰੋਟੀ ਪੱਕਦੀ ਸੀ। ਨਾਲ ਰਾਜਨੀਤਿਕ ਸਫ਼ਰ ਦੇ ਹੁੰਦਿਆਂ ਜਦੋਂ ਥੱਲੇ ਸਿਰਾਹ ਜਾਂਦਾ ਸੀ 20 ਕੱਪ ਚਾਹ ਥੱਲੇ ਭੇਜ ਦਿਓ, ਫਿਰ ਦੂਜਾ ਭਾਂਡਾ ਭਾਂਡਾ ਦਿੱਤਾ ਜਾਂਦਾ ਸੀ, ਔਰ ਜਿਹੜੇ ਵੀ ਅਸੀਂ ਸਾਡੇ ਵੱਲ ਜਾਂਦੇ ਸੀ ਪਰ ਚਾਹ ਫੜਨਾ, ਕਦੀ ਮੱਥੇ 'ਤੇ ਤਰੇਲੀ ਨਹੀਂ ਸੀ ਆਈ, ਨਾ ਹੀ ਘਬਰਾਹਟ ਆਈ ਸੀ ਵੀ ਪਹਿਲਾਂ ਕੰਮ ਤਾਂ ਹੋਇਆ ਨਹੀਂ ਦੂਜਾ ਫਿਰ ਆਡਰ ਆ ਗਿਆ।
ਇਹ ਸਾਰਾ ਕੁਛ ਤਕਰੀਬਨ 40 ਸਾਲ ਉਹਨਾਂ ਨੇ ਕੀਤਾ। ਉਦੋਂ ਗੈਸਾਂ ਵੀ ਨਹੀਂ ਸਨ, ਬਾਅਦ ਦੇ ਵਿੱਚ ਗੋਬਰ ਗੈਸ ਆਈ ਸੀ, ਦੇਸੀ ਬਾਤੀਆਂ ਨਾਲ ਭੁੱਲ ਕੇ ਪਕਾਏ ਸੀ। ਔਰ ਇਹਨਾਂ ਦੀਆਂ ਅਸੀਸਾਂ ਮੈਂ ਕਹਿੰਦਾ ਗੁਰਬਾਣੀ ਤੱਕ ਤਾਂ ਲਿਖਿਆ ਜਨਨੀ ਜਨੇ ਤਾਂ ਭਗਤ ਜਨ ਜਾ ਦਾਤਾ ਜਾ ਸੂਰ ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਏ ਨੂਰ। ਇਸ ਮਾਤਾ ਨੇ ਜਿਹੜੇ ਪੁੱਤਰਾਂ ਨੂੰ ਜਨਮ ਦਿੱਤਾ ਉਹ ਚਾਰ ਸਪੇਰੇ ਵਡਿਆਈ ਖੱਟ ਹੋਏ ਆ, ਲੋਕਾਂ ਦੀ ਸੇਵਾ ਕਰ ਰਹੇ ਆ। ਜਿਹੜਾ ਵੀ ਦੁਖੀ ਸੁਖੀ ਜਾਂਦਾ ਉਹਨਾਂ ਨਾਲ ਹਮਦਰਦੀ ਨਾਲ ਵਤੀਰਾ ਕਰਕੇ ਉਹਦੇ ਦੁੱਖਾਂ ਦਾ ਹੱਲ ਕੱਢ ਰਹੇ ਨੇ। ਔਰ ਇੰਡੀਆ ਚ ਬੇਨਤੀ ਰੱਖ ਕੇ ਉਹਨਾਂ ਦਾ ਜੱਜ ਹੈ ਭਾਵਕ ਹੋ ਗਿਆ, ਕਿਉਂਕਿ ਮਾਤਾ ਮੇਰੀ ਵੀ ਤਬਾਦਲਾ ਜੀ ਇਹਨਾਂ ਦੇ ਬਰਾਬਰ ਸਿਰਫ ਪਿਆਰ ਬਹੁਤ ਮਿਲਿਆ ਸੀ। ਹੁਣ ਬੇਨਤੀ ਕਰਾਂਗਾ ਮੈਂ ਸਾਡੇ ਵਜ਼ੀਰ ਸ੍ਰੀ ਅਨਿਲ ਜੋਸ਼ੀ ਜੀ ਨੂੰ ਕਿ ਉਹ 5 ਮਿੰਟ ਵਾਸਤੇ ਸ਼ਰਧਾ ਦੇ ਫੁੱਲ ਭੇਟ ਕਰਨ। ਅੱਜ ਅਸੀਂ ਬੜੀ ਦੁੱਖ ਦੀ ਘੜੀ ਸੀ, ਮਾਤਾ ਬਿਮਲਾ ਰਾਣੀ ਜੀ ਨੰਦਾ ਜਿਹੜੇ ਸਾਡੇ ਸਮੇਂ ਰਹੇ ਨਹੀਂ ਰਹੇ, ਜਿਹਨਾਂ ਨੇ ਆਪਣੀ ਜ਼ਿੰਦਗੀ 'ਚ ਅਥਾਹ ਪਿਆਰ ਵੰਡਿਆ, ਆਸ਼ੀਰਵਾਦਾਂ ਦਾ ਭੰਡਾਰ ਹਮੇਸ਼ਾ ਖੋਲ੍ਹ ਕੇ ਰੱਖਿਆ। ਆਪਣੇ ਬੱਚਿਆਂ ਦੇ ਨਾਲ ਨਾਲ ਬਹੁਤ ਵੱਡਾ ਸਰਕਲ ਆਪਣੇ ਪੁੱਤਰਾਂ ਦਾ ਬਣਾਇਆ, ਪਿੰਡ ਤੋਂ ਲੈ ਕੇ ਸ਼ਹਿਰ ਤੱਕ ਉਹਨਾਂ ਦੀ ਉਸਤਤ। ਕਿਉਂਕਿ ਮਾਂ ਪਿਓ ਦੀ ਜਿਹੜੀ ਅਸਲੀ ਸਫਲਤਾ ਹੁੰਦੀ ਹੈ ਜ਼ਿੰਦਗੀ ਦੀ, ਉਹ ਅੱਗੇ ਜਿਹੜੀ ਫੁਲਵਾੜੀ ਹੈ ਜਿਹੜੀ ਉਹਨਾਂ ਨੇ ਪਾਣੀ ਪਾ ਕੇ ਤਿਆਰ ਕੀਤੀ ਹੁੰਦੀ ਹੈ ਆਪਣੇ ਲਾਡਾਂ ਦੇ ਨਾਲ ਆਪਣੇ ਚਾਵਾਂ ਦੇ ਨਾਲ, ਉਹਦੇ ਤੋਂ ਪਤਾ ਲੱਗਦਾ। ਮੁਕੇਸ਼ ਜੀ, ਯੁਵੇਸ਼ ਜੀ, ਜਿਹਨਾਂ ਦਾ ਉਹਨਾਂ ਦੀ ਦੋਸਤੀ, ਜਿਹਨਾਂ ਦਾ ਪਿਆਰ, ਜਿਹਨਾਂ ਦਾ ਸਤਿਕਾਰ ਜਿਹੜਾ ਵਾ ਉਹ ਇਕੱਲਾ ਅੰਮ੍ਰਿਤਸਰ 'ਚ ਨਹੀਂ ਜਾਂ ਪਿੰਡ 'ਚ ਨਹੀਂ, ਪੂਰੇ ਪੰਜਾਬ 'ਚ ਸਾਡੇ ਬਜ਼ੁਰਗ ਸ੍ਰੀ ਲਾਜਪਤ ਰਾਏ ਨੰਦਾ ਜੀ, ਉਹਨਾਂ ਦੇ ਸੰਸਕਾਰ ਆ ਅਤੇ ਮਾਤਾ ਬਿਮਲਾ ਰਾਣੀ ਜੀ ਦੇ ਸੰਸਕਾਰ ਆ। ਰਾਮ ਤੀਰਥ ਦੀ ਸੇਵਾ ਲੈ ਲਓ, ਕਮਿਊਨਿਟੀ ਹਾਲ ਦੀ ਜਾਂ ਕਿੰਨੇ ਕਿੰਨੇ ਕੋਈ ਕੰਮਾਂ ਦੀ ਕੋਈ ਜੇ ਫਹਿਰਸਤ ਕਰਨੀ ਸ਼ੁਰੂ ਕਰੀਏ ਤਾਂ ਮੇਰਾ ਖਿਆਲ ਕੋਈ ਉਹ ਕਰ ਹੀ ਨਹੀਂ ਸਕਦੇ। ਕਿੰਨਾ ਇਹਨਾਂ ਨੇ ਅੱਖਾਂ ਮੀਟ ਕੇ ਕੋਈ ਆਇਆ ਹੋਊਗਾ, ਕਿੰਨਾ ਕਰਦਾ ਹੋਊਗਾ, ਕਿਸ ਕਿਸ ਜਗ੍ਹਾ ਦੇ ਉੱਤੇ ਕਿਹਦੇ ਕਿਹਦੇ ਭਲੇ ਵਾਸਤੇ ਲੱਗਾ ਹੋਊਗਾ, ਇਹਦੀ ਫਹਿਰਸਤ ਨਹੀਂ ਤਿਆਰ ਕੀਤੀ ਜਾ ਸਕਦੀ। ਮੈਂ ਜਦੋਂ ਦਾ ਆਇਆ ਅੰਮ੍ਰਿਤਸਰ 14-15 ਸਾਲ ਦਾ ਪੀਪਲ ਹੋ ਗਿਆ, ਬੜਾ ਸਤਿਕਾਰ ਇਸ ਗੁਰੂ ਦੀ ਨਗਰੀ ਨੇ ਮੈਨੂੰ ਦਿੱਤਾ, ਪਰ ਇਸ ਪਿਆਰ ਨੇ, ਇਸ ਪਰਿਵਾਰ ਨੇ ਵੀ ਮੈਨੂੰ ਜਿੰਨਾ ਪਿਆਰ ਦਿੱਤਾ ਮੈਂ ਉਹਦਾ ਬਿਆਨ ਨਹੀਂ ਕਰ ਸਕਦਾ। ਬਜ਼ੁਰਗਾਂ ਨੇ, ਲਾਜਪਤ ਰਾਏ ਨੰਦਾ ਜੀ ਨੇ ਮੇਰੇ ਸਿਰ 'ਤੇ ਹਮੇਸ਼ਾ ਹੱਥ ਰੱਖਿਆ, ਇਹਨਾਂ ਭਰਾਵਾਂ ਨੇ ਹਮੇਸ਼ਾ ਮੇਰੇ ਦੇ ਨਾਲ ਬੁੱਢੇ ਨਾਲ ਬੁੱਢਾ ਲਾ ਕੇ ਮੇਰਾ ਸਾਥ ਦਿੱਤਾ। ਤੁਸੀਂ ਅੱਜ ਵੇਖ ਲਓ ਕੋਈ ਪੋਲੀਟੀਕਲ ਪਾਰਟੀ ਐਸੀ ਨਹੀਂ ਗੀ ਜਿਹਨੇ ਦੁੱਖ ਸਾਂਝਾ ਨਾ ਕੀਤਾ ਹੋਵੇ, ਕੋਈ ਸੰਸਥਾ ਐਸੀ ਨਹੀਂ ਗੀ ਜਿਹਨੇ ਦੁੱਖ ਸਾਂਝਾ ਨਾ ਕੀਤਾ ਹੋਵੇ, ਕੋਈ ਸ਼ਹਿਰ ਦਾ ਐਸਾ ਨਾਮਵਰ ਹਸਤੀ ਨਹੀਂ ਹੈ ਜਿਹਨੇ ਉੱਧਰ ਸੰਸਕਾਰ ਸੀ ਉਸ ਦਿਨ ਵੀ ਨਾ ਇਹਨਾਂ ਮਾਤਾ ਜੀ ਦੇ ਅੱਗੇ ਚੁੱਕਿਆ ਹੋਵੇ। ਇਹ ਆ ਜੀਵਨ, ਅਤੇ ਅਸੀਂ ਇਕੱਠੇ ਹੁੰਦੇ ਹਾਂ ਜਦੋਂ ਕੋਈ ਜਾਂਦਾ। ਅੱਜ ਅਸੀਂ ਬੋਲ ਰਹੇ ਹਾਂ, ਬਹੁਤ ਸਾਰੇ ਬੁਲਾਰਿਆਂ ਨੇ ਬੋਲਿਆ, ਬਹੁਤ ਸਾਰੀ ਉਸ ਦਿਨ ਤੋਂ ਗੱਲਾਂ ਹੁੰਦੀਆਂ ਹੋਣਗੀਆਂ, ਪਿੰਡ 'ਚ ਹੁੰਦੀਆਂ ਹੋਣਗੀਆਂ, ਕਿ ਉਹ ਮਾਤਾ ਚਲੇ ਗਈ ਆ। ਜਿਹਦਾ ਹੱਥ ਹਮੇਸ਼ਾ ਗਰੀਬ ਗੁਰਬੇ ਦੇ ਸਿਰ 'ਤੇ ਰਿਹਾ, ਜਿਸ ਦਿਨ ਦੀ ਗਈ ਆ ਉਸ ਦਿਨ ਦੀ ਚਰਚਾ ਹੋਣੀ। ਅਸੀਂ ਜਦੋਂ ਬੈਠਦੇ ਹਾਂ
ਕਿ ਅਸੀਂ ਆਪਣੇ ਅੰਦਰ ਅਹਿਸਾਸ ਕਰਦੇ ਹਾਂ ਕਿ ਖੂਬੀਆਂ ਸਿਰਜਾਣ ਵਾਲੇ ਜਿੱਤੇ ਅਸੀਂ ਕੀ ਸੰਦੇਸ਼ ਲੈ ਕੇ ਜਾਣਾ ਅਤੇ ਪ੍ਰਥਾ ਇਕੱਠੇ ਹੋਣ ਦੀ ਕਿਰਿਆ ਚੌਥਾ ਭੋਗ ਇਹ ਸਾਡੇ ਭਰਪੂਰ ਸਿਕਸ਼ਾ ਲੈ ਕੇ ਪਰ ਇਹ ਪੁਰਤਕ ਆਤਮਾ ਐਡੀ ਉੱਚੀ ਆਤਮਾ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਇੱਥੋਂ ਲੈ ਕੇ ਜਾਣ ਵਾਸਤੇ ਬਹੁਤ ਕੁਛ ਹੈ ਮਾਤਾ ਚਰਨੀ ਦੁੱਖ ਬਹੁਤ ਵੱਡਾ ਪਰ ਖੁਸ਼ੀ ਗਮੀ ਜਿਹੜੀਆਂ ਇਹ ਸ੍ਰਿਸ਼ਟੀ ਦੇ ਰਚੀ ਚੀਜ਼ ਆ ਚਾਰ ਦਿਨ ਪਹਿਲਾਂ ਖੁਸ਼ੀ ਸੀ ਵਿਆਹ ਤੇ ਭੰਗੜੇ ਪੈ ਰਹੇ ਸੀ ਮਾਤਾ ਪਲ ਪਲ ਦੀ ਰਿਪੋਰਟ ਲੈ ਰਹੀ ਹੁੰਦੀ ਹੈ ਜਿੰਨਾ ਇਸ ਮਾਂ ਨੇ ਬੱਚਿਆਂ ਵਾਸਤੇ ਪਰ ਕਈਆਂ ਦਾ ਦਾਇਰਾ ਬੜਾ ਦਿਲ ਬੜਾ ਵੱਡਾ ਹੁੰਦਾ ਤੇ ਦਾਇਰਾ ਬੜਾ ਖੁੱਲ੍ਹਾ ਹੁੰਦਾ ਇਸ ਮਾਂ ਦਾ ਦਾਇਰਾ ਵੀ ਬੜਾ ਵੱਡਾ ਸੀ ਤੇ ਦਿਲ ਵੀ ਬੜਾ ਵੱਡਾ ਸੀ ਸੰਸਕਾਰ ਬੜੇ ਉੱਚੇ ਸੀ ਪਰ ਮਾਂ ਤੇ ਮਾਂ ਹੀ ਹੁੰਦੀ ਹੈ ਸੋਚਣ ਦੀ ਲੋੜ ਹੈ ਅੱਜ ਬਜ਼ੁਰਗ ਜਿਹੜੇ ਆ ਉਹ ਬਿਰਧ ਘਰਾਂ 'ਚ ਜਾ ਰਹੇ ਆ ਸਮਾਜ ਸੰਸਕ੍ਰਿਤੀ ਸਾਡੇ ਗੁਰੂਆਂ ਮਹਾਂਪੁਰਸ਼ਾਂ ਗ੍ਰੰਥਾਂ ਦੇ ਸੰਦੇਸ਼ ਇੱਥੋਂ ਜੋ ਅਸੀਂ ਸਿੱਖ ਕੇ ਜਾ ਰਹੇ ਹਾਂ ਇਹਨਾਂ ਬੱਚਿਆਂ ਨੇ ਕਿਸ ਤਰ੍ਹਾਂ ਸੇਵਾ ਕੀਤੀ ਇਸ ਰਵਾੜੀ ਨੂੰ ਉਹਨਾਂ ਨੇ ਕਿਸ ਤਰ੍ਹਾਂ ਪਿਆਰ ਨਾਲ ਤਿਆਰ ਕੀਤਾ ਜਿਹੜੀ ਅੱਜ ਆਪਣੀ ਖੁਸ਼ਬੂ ਵੰਡ ਰਹੀ ਹੈ ਬਜ਼ੁਰਗ ਅੱਜ ਦੇ ਦਿਨ ਤੱਕ ਉਹਨਾਂ ਆਰਾਮ ਤੀਰਥ ਦੀ ਸੇਵਾ ਹੋਰ ਪਤਾ ਨਹੀਂ ਕਿੱਥੇ ਕਿੱਥੇ ਕਿੰਨਾ ਪਾਰਕ ਦੇ ਵਿੱਚ ਵੀ ਜਿੱਥੇ ਆਲੇ ਦੁਆਲੇ ਵੇਖ ਲਓ ਕਿਤੇ ਨਾ ਕਿਤੇ ਨਾ ਆ ਜਾਂਦਾ ਵੀ ਇੱਥੇ ਨੰਦਾ ਸਾਹਿਬ ਦੇ ਨਾਲ ਅਟੈਚ ਹੈਗੇ ਸੇਵਾ 'ਚ ਇਸ ਕਰਕੇ ਚਲੋ ਜੋ ਸਾਡੇ 'ਚ ਨਹੀਂ ਰਹੇ ਉਹਨਾਂ ਦਾ ਸੰਦੇਸ਼ ਉਹਨਾਂ ਦਾ ਪਿਆਰ ਉਹਨਾਂ ਦਾ ਆਸ਼ੀਰਵਾਦ ਸਾਡੇ 'ਚ ਹੈ ਪਰਮਾਤਮਾ ਇਸ ਪਰਿਵਾਰ ਦੇ ਸਿਰ ਦੇ ਉੱਤੇ ਮਿਹਰ ਦਾ ਹੱਥ ਰੱਖੇ ਖੁਸ਼ੀਆਂ ਖੇੜੇ ਰਹਿਣ ਅੱਗੇ ਪਰਿਵਾਰ ਵੱਸਦਾ ਵੱਸਦਾ ਰਹੇ ਇਹ ਦੁੱਖ ਜਿਹੜਾ ਮਾਤਾ ਦਾ ਇਹ ਪੂਰੀ ਜ਼ਿੰਦਗੀ ਭੁੱਲਣ ਵਾਲਾ ਨਹੀਂ ਹੁੰਦਾ ਪਰ ਇਹ ਸ੍ਰਿਸ਼ਟੀ ਦਾ ਬਣਾਇਆ ਨਹੀਂ ਜਾਂਦਾ ਜਿਹੜਾ ਆਇਆ ਉਹਨੇ ਜਾਣਾ ਇਸ ਕਰਕੇ ਮਾਤਾ ਜੀ ਸਾਡੇ 'ਚ ਨਹੀਂ ਹੈ ਮੇਰੇ ਤੋਂ ਪਹਿਲਾਂ ਚਮਕ ਸਾਹਿਬ ਨੇ ਇਹਨਾਂ ਦੀ ਬਾਣੀ ਇਹਨਾਂ ਦਾ ਜਿਹੜਾ ਪਤਾ ਨਹੀਂ ਰੱਬੀ ਰੂਹ ਆ ਵੀ ਜਿਹੜੀ ਅੰਦਰੋਂ ਗੱਲ ਨਿਕਲਦੀ ਆ ਅੰਦਰ ਵੜਦੀ ਆ ਇਹਨਾਂ ਨੇ ਜਿਸ ਕਿਉਂਕਿ ਬਹੁਤ ਨੇੜੇ ਰਹੇ ਆ ਅਨੰਦਾ ਸਾਹਿਬ ਦੇ ਨਾਲ ਐਸੋਸੀਏਸ਼ਨ 'ਚ ਪਿਆਰ ਭਾਈਚਾਰਾ ਜਿਹੜਾ ਅਤੇ ਇਹਨਾਂ ਨੇ ਮਾਤਾ ਜੀ ਦੇ ਹਮੇਸ਼ਾ ਹੀ ਉਹਨਾਂ ਦੀ ਗੋਦੀ 'ਚ ਪਿਆਰ ਲਿਆ ਉਹਨਾਂ ਦੇ ਆਸ਼ੀਰਵਾਦ ਦਾ ਹੱਥ ਇਹਨਾਂ ਦੇ ਸਿਰ 'ਤੇ ਰਿਹਾ ਇਹ ਇਹਨਾਂ ਨੇ ਉਹ ਸਾਰੀਆਂ ਆਪਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਸਾਂਝੀਆਂ ਕੀਤੀਆਂ ਤੁਹਾਡੇ ਨਾਲ ਆਓ ਉਸ ਮਾਤਾ ਨੂੰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ ਵੀ ਪਰਮਾਤਮਾ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਦੇਣ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ਣ ਗੁਰੂ ਮਹਾਰਾਜ ਪ੍ਰਭੂ ਰਾਮ ਆਪਣੇ ਆਸ਼ੀਰਵਾਦ ਦਾ ਹੱਥ ਇਸ ਪਰਿਵਾਰ 'ਤੇ ਰੱਖਣ ਇਸੇ ਤਰ੍ਹਾਂ ਹੀ ਇਹਨਾਂ ਨੂੰ ਤਾਕਤ ਬਖਸ਼ੀ ਰੱਖਣ ਕਿ ਜਿਹੜਾ ਅੱਜ ਇਸਤਤ ਹੋ ਰਹੀ ਆ ਇਹ ਸਦਾ ਜਿਹੜੀ ਆ ਇਹਨਾਂ ਦਾ ਇਹ ਮਨ ਬਣਿਆ ਰਹੇ ਇਹਨਾਂ ਦੇ ਸਿਰ 'ਤੇ ਪਰਮਾਤਮਾ ਦੇ ਇੰਨਾ ਅਤੇ ਅੱਗੇ ਨੇ ਵੀ ਵੱਧ ਜਿਹੜੀ ਹੈ ਸੇਵਾ ਕਰਨ ਬਹੁਤ ਧੰਨਵਾਦ ਜੈ ਸ਼੍ਰੀ ਰਾਮ ਮੈਂ ਆਪਣੇ ਵੱਲੋਂ ਮਾਤਾ ਜੀ ਦੇ ਚਰਨਾਂ 'ਚ ਸ਼ਰਧਾ ਦੇ ਫੁੱਲ ਭੇਟ ਕਰਦਾ ਸਭ ਦਾ ਬਹੁਤ ਬਹੁਤ ਧੰਨਵਾਦ ਜਿਹਨਾਂ ਚਰਨਾਂ ਤੁਸੀਂ ਇੱਥੇ ਚਰਨ ਪਾਏ ਆ ਉਹਨਾਂ ਦਾ ਚਰਨਾਂ 'ਚ ਨਿਉਂ ਕੇ ਬਹੁਤ ਬਹੁਤ ਧੰਨਵਾਦ ਆਪਣੇ ਮਾਤਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਆਪਣੇ ਪਵਿੱਤਰ ਕਮਾਈ 'ਚੋਂ ਪਿੰਡ ਬੰਗਾਲੀ ਕਲਾਂ 'ਚ ਲਗਭਗ ਸਾਰੇ ਧਰਮਾਂ ਦੇ ਸਾਂਝੇ 10 ਕੁ ਸਥਾਨ ਨੇ ਜਿਨ੍ਹਾਂ ਵਾਸਤੇ ਖੁੱਲ੍ਹੀ ਮਾਇਆ ਦੇਣ ਦਾ ਵਿਚਾਰ ਕੀਤਾ ਹੈ ਉਹ ਨਗਰ 'ਤੇ ਜਾ ਕੇ ਸਾਰੇ ਧਰਮ ਸਥਾਨਾਂ 'ਤੇ ਜਾ ਕੇ ਉਹ ਮਾਇਆ 'ਤੇ ਲੱਤੀ ਜਾਊਗੀ
ਅੰਮ੍ਰਿਤਸਰ ਦੇ ਵਿੱਚ ਵੀ ਜਿੱਥੇ ਜਿੱਥੇ ਉਹਨਾਂ ਦਾ ਜਾਣਾ ਸੀ ਧਾਰਮਿਕ ਸਥਾਨਾਂ 'ਤੇ, ਉੱਥੇ ਵੀ ਉਹਨਾਂ ਨੇ ਮਾਇਆ ਦੇਣ ਦਾ ਮਨ ਬਣਾਇਆ ਹੈ। ਬਹੁਤ ਧੰਨਵਾਦੀਆਂ। ਹੁਣ ਮੈਂ ਆਈ ਹੋਈ ਸਮੁੱਚੀ ਸਾਧ ਸੰਗਤ ਜੀ ਦਾ ਨੰਦਾ ਪਰਿਵਾਰ ਵੱਲੋਂ ਧੰਨਵਾਦ ਕਰਦਾ ਹੈ ਕਿ ਬਹੁਤ ਕੀਮਤੀ ਸਮਾਂ ਤੁਸੀਂ ਆਪਣੇ ਰਜੀਵਾਂ 'ਚੋਂ ਕੱਢਿਆ ਹੈ ਔਰ ਮਾਤਾ ਜੀ ਨੂੰ ਸੱਤਾ ਦੀ ਫੁੱਲ ਭੇਟ ਕਰਨ ਆਏ ਹੋ ਔਰ ਪਰਿਵਾਰ ਨੂੰ ਦਿਲਾਸਾ ਦੇਣ ਆਏ ਹੋ ਕਿ ਇਸ ਸਦਮੇ ਨੂੰ ਸਹਿਣ ਦੀ ਸ਼ਕਤੀ ਆਵੇ। ਸੰਗਤ ਦੇ ਨਾਲ ਹੀ ਦਿਲਾਸਾ ਆਉਂਦਾ ਹੈ ਔਰ ਅਸੀਂ ਸਾਰਾ ਪਰਿਵਾਰ, ਨੰਦਾ ਪਰਿਵਾਰ, ਤੁਹਾਡੀ ਅੱਜ ਦੀ ਆਮਦ 'ਤੇ ਰੋਮ ਰੋਮ ਤੁਹਾਡੇ ਸਦਾ ਰਿਣੀ ਰਵਾਂਗੇ। ਜਿਨ੍ਹਾਂ ਨੇ ਤੁਹਾਡੀ ਆਪਣੀ ਹਾਜ਼ਰੀ ਨੇ ਸਾਡੇ ਇਸ ਪਰਿਵਾਰ ਦੇ ਦੁੱਖ ਨੂੰ ਘਟਾਇਆ ਹੈ ਔਰ ਸਾਨੂੰ ਹੌਸਲਾ ਅਫਜ਼ਾਈ ਕੀਤੀ ਹੈ ਔਰ ਸਾਨੂੰ ਇਸ ਸਦਮੇ ਨੂੰ ਸਹਿਣ ਦਾ ਵੀ ਬਲ ਦਿੱਤਾ ਹੈ ਔਰ ਪਰਿਵਾਰ ਵੱਲੋਂ ਇਹ ਆਪ ਜੀ ਨੂੰ ਪੂਰਾ ਭਰੋਸਾ ਹੈ ਕਿ ਮਾਤਾ ਜੀ ਦੇ ਚਲੇ ਜਾਣ ਤੋਂ ਬਾਅਦ ਵੀ ਤੁਹਾਡੇ ਨਾਲ ਜਿਹੜੀ ਸਮਾਜਿਕ ਸਾਂਝ ਆ, ਜਿਹੜੀ ਰਿਸ਼ਤਿਆਂ ਦੀ ਸਾਂਝ ਹੈ, ਜਿਹੜੀ ਦੋਸਤਾਨੀਆਂ ਦੀ ਸਾਂਝ ਹੈ, ਉਹਨੂੰ ਹੋਰ ਵੀ ਵਧਾਇਆ ਜਾਵੇਗਾ ਤਾਂ ਜੋ ਆਪਣੀ ਮਾਤਾ ਜੀ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਜਾਵੇ ਔਰ ਪਰਿਵਾਰ ਵੱਲੋਂ ਇਹ ਵੀ ਆਸ ਹੈ ਕਿ ਜੋ ਮਾਤਾ ਜੀ ਦੇ ਕੰਮ ਜਾਂ ਸੋਚ ਅਧੂਰੀ ਰਹਿ ਗਈ ਹੈ ਉਹਨਾਂ ਦੇ ਸਿਧਾਂਤਾਂ 'ਤੇ ਚੱਲ ਕੇ, ਉਹਨਾਂ ਦੇ ਆਦਰਸ਼ਾਂ 'ਤੇ ਚੱਲ ਕੇ, ਉਹਨਾਂ ਦੇ ਉਪਦੇਸ਼ਾਂ 'ਤੇ ਚੱਲ ਕੇ ਉਹਨਾਂ ਦੀ ਰੂਹ ਨੂੰ ਹਮੇਸ਼ਾ ਜਿੰਦਾ ਰੱਖਿਆ ਜਾਵੇਗਾ ਔਰ ਉਹਨਾਂ ਦੀ ਆਤਮਿਕ ਨੂੰ ਸ਼ਾਂਤੀ ਦਿੱਤੀ ਜਾਵੇਗੀ। ਔਰ ਅੱਜ ਦਾ ਭਾਰੀ ਇਕੱਠ, ਸੰਸਕਾਰ ਵਾਲੇ ਦਿਨ ਕਿੱਡਾ ਭਾਰੀ ਇਕੱਠ, ਇਸ ਗੱਲ ਦਾ ਪ੍ਰਤੀਕ ਹੈ ਕਿ ਮਾਤਾ ਜੀ ਨੂੰ ਕੇਵਲ ਅਸੀਂ ਸਰੀਰਕ ਰੂਪ ਵਿੱਚ ਹੀ ਖੋ ਸਕਦੇ ਹਾਂ, ਉਹਨਾਂ ਦੇ ਕਿਰਦਾਰ ਦੀ ਸ਼ਾਨਦਾਰ ਸ਼ੁਰਤ ਨੂੰ, ਉਹਨਾਂ ਵੱਲੋਂ ਘੱਲੀ ਗਈ ਘਾਲਣਾ ਦੀ ਖੁਸ਼ਬੂ ਨੂੰ ਅੱਜ ਸਾਡੇ ਕੋਲੋਂ ਪਰਮਾਤਮਾ ਵੀ ਨਹੀਂ ਖੋ ਸਕਿਆ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਤੁਹਾਡੇ ਸਾਰਿਆਂ ਦੀ ਆਮਦ ਇਸ ਗੱਲ ਦਾ ਪ੍ਰਤੀਕ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਤੁਹਾਡੀ ਸਾਂਝ ਇਹ ਸ਼ੋਅ ਕਰਦੀ ਹੈ ਕਿ ਜੋ ਮਾਤਾ ਜੀ ਨੇ ਆਪਣੇ ਬੱਚਿਆਂ ਨੂੰ ਸਿੱਖਿਆ ਦਿੱਤੀ ਸੀ ਕਿ ਸਮਾਜ ਨਾਲ ਕਿਵੇਂ ਵਿਚਰਨਾ ਹੈ, ਉਹਦਾ ਤੁਸੀਂ ਪ੍ਰਤੱਖ ਸਬੂਤ ਦਿੱਤਾ ਆਪਣੀ ਹਾਜ਼ਰੀ ਲਵਾ ਕੇ, ਜਿਹਨਾਂ ਰਾਹਾਂ 'ਤੇ ਤੁਸੀਂ ਚੱਲ ਕੇ ਆਏ ਹੋ ਉਹਨਾਂ ਰਾਹਾਂ ਨੂੰ ਨਮਸਕਾਰ ਕਰਦੇ ਹੋਏ ਇੱਕ ਵਾਰ ਫਿਰ ਤੋਂ ਆਪ ਜੀ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪ੍ਰਸ਼ਾਦਾ ਛੱਕ ਕੇ ਜਾਣਾ, ਲੰਗਰ ਛੱਕ ਕੇ ਜਾਣਾ। ਪਲੀਜ਼ ਮੇਰੀ ਗੁਜ਼ਾਰਿਸ਼ ਹੈ ਤੁਹਾਨੂੰ ਸਾਰਿਆਂ ਨੂੰ ਕਿ ਸਾਰੇ ਲੰਗਰ ਛੱਕ ਕੇ ਜਾਣਾ।